औज़ु बिल्लाहि मिनश शैतानिर रजीम बिस्मिल्लाहिर रहमानिर रहीम। जी दोस्तों, एक मरतबा फिर आपकी खिदमत में हम लाइव हाजिर हैं। जी दोस्तों, मैं अपने चाहने वाले प्यार करने वाले तमाम दोस्तों और सादा कराम की खिदमत में सलाम पेश करता हूँ। जी दोस्तों, मैं आपका दोस्त, आपका भाई मलक अदीम। दोस्तों, अपने लाइव सेगमेंट कबूतरों की पहचान के साथ दोस्तों आज माशाल्लाह पंजाब की बहुत तगड़ी छत जनाब उस्ताद मालक गुरु साहब, उनके शागिर्द जनाब खलीफा असद चद्दर साहब हाफजाबाद, उनकी छत से दोस्तों आज आपकी खिदमत में लाइव हाजिर हूँ। आज दोस्तों माशाल्लाह ये छत जो है, मैं आपको पहले थोड़ा सा डिटेल बताता चलूँ कि ये दोस्तों छत जो है 5 मार्च से माशाल्लाह जी वनडे टूर्नामेंटों में परफॉर्म कर रही है। 10 मार्च का दोस्तों मैंने डगा पंजाब का टूर्नामेंट उड़ाया, माशाल्लाह तब भी फिगरों में आई है ये छत। उसके बाद आ जाए दोस्तों, मैंने टूर्नामेंट उड़ाया इसका 14 मार्च से, जो मैंने पंजाब का सुल्तान टूर्नामेंट उड़ाया उसमें भी माशाल्लाह दोस्तों ये अच्छी फिगरों में रही है। और माशाल्लाह आज दोस्तों जो वनडे था एक मैंने उड़ाया, उसमें भी माशाल्लाह 16 मार्च का वनडे था, उसमें भी माशाल्लाह ये दूसरे नंबर पे आई है। तो इसी तरह दोस्तों ये वो छत है जो माशाल्लाह जी किसी न किसी पोजीशन में माशाल्लाह चल रही है। और आज माशाल्लाह दोस्तों जो पंजाब के 5 रोज़ा टूर्नामेंट थे, माशाल्लाह बेस्टर टूर्नामेंटों में माशाल्लाह 302 घंटे और मेरा ख्याल 3 के 4 मिनट है इनके टोटल, वो बनाकर माशाल्लाह जी पंजाब के जितने भी टूर्नामेंट उनमें ज़्यादा टूर्नामेंटों में माशाल्लाह दूसरे नंबर पे आई है। माशाल्लाह बड़ी खूबसूरत छत है। परिंदे आपको अभी दिखाते हैं, शौक करवाते हैं, अर्शद भाई आते हैं उनसे आते हैं, गुलाब साहब भी करवाते हैं। ये दोस्तों परिंदे हैं और ये बच्चे हैं। मैं अब्बास भाई से गुजारिश करूँगा कि केज में जाके बच्चों का शौक कराएँ। ये वो बच्चे हैं दोस्तों जिन्होंने पंजाब में परफॉर्म करवाया, साथ हमारे अली भाई भी हैं साथ दोस्तों। ये वो बच्चे हैं जो माशाल्लाह जी पंजाब में परफॉर्म करते आ रहे हैं और बड़ी तगड़ी पोजीशन दी है माशाल्लाह। मैं समझता हूँ कि ये वो सिपाही हैं जिन्होंने माशाल्लाह इनको पूरे पंजाब में मुतारफ करवाया माशाल्लाह। वैशी छोटा जो बड़ा है नहीं पता, मैं बड़ा लग रहा है। अंदर उसमें चैंपियन हो गए हैं ये जी, आ गए जनाब खलीफा असद चद्दर साहब। माशाल्लाह जी लख लख मुबारक जी, माशाल्लाह जी बड़ी अच्छी परफॉर्मेंस आई है माशाल्लाह जी, के माशाल्लाह जी ये कहने की बात नहीं है माशाल्लाह पूरे पंजाब में इस तरह परफॉर्म करना तो बड़ी एजाज की बात है। क्या कहना चाहेंगे? सब तो पहला तो सर मैं अल्लाह पाक का शुक्र अदा करांगा, उनके सोने नबी का शुक्र अदा करांगा, उस तो बाद अपने माँ प्यो दिया शुक्रिया अदा करांगा, दुआवां दित्तियां ने अपने सारे दोस्त ने मेरे। बैड लक हो गई है, चलो साढ़े बच्चा एक फिरदा पिया थोड़े सामने ही निकलिया, तुसा भी देखिया। हाँ जी। तो अजे तक बच्चा नहीं बैठा, बस कोई नहीं बैड लक, लेकिन अलहमदुल्ला बच्चे जोड़े उड़े ने ओवरऑल पंजा दिन के वो साडे दोस्त ने जिन्हें भी, मैं अज उन्हों का नाँ लैके शुक्रिया अदा करांगा। सब तो पहला अपने उस्ताद चौधरी मालक गुरु साहब, उस तो बाद दूसरा जरा ना चौधरी हसन घूमन साहब ऑफ अमेरिका, उस तो बाद जनाब खालिद झिल्ली साहब यूके, उस तो बाद जनाब हाजी विकास साहब शबीर मोना, खलीफा मलक अली अवान साहब, जवेद भट्टी, हसनैन भाई, आसम भाई जड़े मेरे नाल माशाल्लाह के आसम भून साहब, साड़ा शौक भी है कि अलहमदुल्ला हर तरह का वो भी नाल काम रखते हैं। उस तो अलावा जिन्हें भी दोस्त जिन्हों का मैं नाम नहीं लै सकिया, मियाँ अकरम साहब या जोड़े भी दोस्त हैं, अलहमदुल्ला अल्लाह पाक अज फिर काफ़ी कप्पा चैंपियन किया है। तो पिछले 3 रोज़ा 4 रोज़ा 5 रोज़ा ओवरऑल वन डे असी चैंपियन हो, शुक्र अलहमदुल्ला जिन्ना भी शुक्र अदा करिए उन्नी करते हैं।
आसम भाई सब तो पंजां दिनां दे विच या पहले डज़ियां दे विच जिहड़े 2023 दे विच सब तो बेस्ट परफॉर्मेंस कितों आई है सब तो अच्छी हुआ 2023 दे विच अदीम भाई 10 तरीक दा वनडे सी ओवरऑल असीं टोटल पंजाब असीं विन कीता है 14 कप सन 14 दे 14 चैंपियन होए सन पंजाब दे हां जी उस तों अलावा फिर जिन्ने भी कप रोज डेली उड़दे पए ने उहनां दे विच भी असीं चैंपियन कई दफा चैंपियन बने हां जिन्ने भी कप असीं उड़े ने यानी कि असीं हर कप च इनाम जरूर लिया है चाहे दूसरा लिया है या चाहे पहला लिया असल भाई 2023 ਦੇ ਰਿਕਾਰਡ ਮਾਸ਼ਾਅੱਲਾ ਤੁਸੀਂ ਐਸੇ ਲਗਾਤੇ ਨੇ ਕਦੀ ਆ ਸੋਚਿਆ ਸੀ ਯਾਰ ਇਤਨੇ ਰਿਕਾਰਡ ਮੈਂ ਲਗਾ ਸਕਦਾ ਜੀ ਮੇਰੇ ਅੱਲਾ ਦੀ ਦੇਣ ਹੈ ਮਿਹਨਤ ਕਰੀ ਦੀ ਹੈ ਅੱਲਾ ਪਾਕ ਕੋਲੋਂ ਮੰਗੀਦਾ ਕੋਈ ਸਾਡੇ ਕੋਲ ਐਡੀ ਸ਼ਾਹੂਕਾਰੀ ਨਹੀਂ ਆਇਆ ਕੋਈ ਸਾਡੇ ਕੋਲ ਐਡੀ ਨਵਾਬੀ ਨਹੀਂ ਆਇਆ ਆਪ ਮੇਰਾ ਵੀਰ ਸਾਰੀ ਦਿਹਾੜੀ ਮਰੀਦਾ ਨਜ਼ਰ ਆ ਰਿਹਾ ਉਹ ਨਜ਼ਰ ਆ ਰਿਹਾ ਹਾਰ ਜਿੱਤ ਜਿਹੜੀ ਹੈ ਨਾ ਜੀ ਉਹ ਮੈਟਰ ਨਹੀਂ ਕਰਦੀ ਗੱਲ ਇਹ ਵੇ ਵਿੱਚ ਬੰਦਾ ਮੈਦਾਨ 'ਚ ਰਵੇ ਜੱਫਾ ਮਾਰ ਕੇ ਰੱਖੇ ਅਲਹਮਦੁਲਿਲਾ ਪਿੱਪਲਾਂ ਤੋਂ ਲੱਗ ਕੇ ਥੱਲੇ ਤੱਕ ਇਸ ਉਮਰ ਦੇ ਵਿੱਚ ਮੈਂ ਹਰ ਬੰਦੇ ਨਾਲ ਮੁਕਾਬਲਾ ਕੀਤਾ ਭਾਵੇਂ ਹਾਰਿਆ ਭਾਵੇਂ ਜਿੱਤਿਆ ਠੀਕ ਹੈ ਜਿਹੜੇ ਮੇਰੇ ਫਰਜ਼ ਕਰੋ ਕਿ ਫੇਮਸ ਉਸਤਾਦ ਨੇ ਇੱਕ ਸਾਡੇ ਵਾਸਤੇ ਉਹ ਇੱਜ਼ਤ ਦੀ ਥਾਂ ਤੇ ਨੇ ਸ਼ੌਕ ਆਪਣੀ ਥਾਂ ਤੇ ਵੇ ਸਭ ਤੋਂ ਪਹਿਲਾਂ ਇਨਸਾਨ ਨੂੰ ਇੱਜ਼ਤ ਕਰਨੀ ਚਾਹੀਦੀ ਆਪਣੇ ਉਸ ਤੋਂ ਇਲਾਵਾ ਮਾਸ਼ਾਅੱਲਾ ਮੇਰੇ 8 ਮੁਕਾਬਲੇ 1-1 ਤੈਅ ਸਨ ਜਿਹਦੇ ਵਿੱਚ ਗੁਜਰਾਂ ਵਾਲੇ ਤੋਂ 5 ਮੁਕਾਬਲੇ ਸਨ ਇੱਕ ਫਿਆਜ਼ ਗੁਜਰ ਸਾਹਿਬ ਨੇ ਜੇਲਮ ਤੋਂ ਉਹਨਾਂ ਨਾਲ ਮੁਕਾਬਲਾ ਤੈਅ ਸੀ ਇਹ 2 ਮੁਕਾਬਲੇ ਇੱਕ ਸਨ ਇੱਕ ਆਰਫ ਜੱਟ ਸਾਹਿਬ ਨਾਲ ਸੀ ਇੱਕ ਬਾਬਾ ਸ਼ਿਮਲੇ ਵਾਲਾ ਨੇ ਉਹਨਾਂ ਨਾਲ ਸੀ ਅਸੀਂ ਅਲਹਮਦੁਲਿਲਾ ਟੋਟਲ ਮੁਕਾਬਲੇ ਵੀ ਕਲੀਨ ਸੀ ਸਵੀਪ ਕੀਤੇ ਨੇ ਟੋਟਲ ਅਲਹਮਦੁਲਿਲਾ ਇਹ ਸਾਰੇ 5 ਦਿਨ ਦੇ ਟੋਟਲ ਮੁਕਾਬਲੇ ਸੀ 5 ਦਿਨ ਦੇ ਟੋਟਲ ਐਵਰੇਜ ਅੱਛਾ ਮਾਸ਼ਾਅੱਲਾ ਇੱਕ ਦਿਨ ਤੁਹਾਡੀ ਬੜੀ ਤਕੜੀ ਪਰਫਾਰਮੈਂਸ 82-83 ਘੰਟੇ ਮੇਰੇ ਖਿਆਲ ਮਾਰੇ ਸਾਡੇ ਸਰ 83 ਘੰਟੇ ਸਮਥਿੰਗ ਕੁਝ ਮਿੰਟ ਸਨ 10 ਤਰੀਕ ਦੇ ਤੇ ਜਿਹੜੀ 4 ਅਸੀਂ 4 ਰੋਜ਼ਾ ਕੱਪ ਜਿੰਨੇ ਵੀ ਸਨ ਪੰਜਾਬ ਦੇ ਅਸੀਂ ਵਿਨ ਕੀਤੇ ਨੇ ਉਹਦੇ ਵਿੱਚ ਸਾਡੇ 82 ਘੰਟੇ ਸਮਥਿੰਗ ਕੁਝ ਮਿੰਟ ਆ ਲੇਟ ਐਸ ਪਿਛਲੀ ਚੌਥੀ ਪ੍ਰਵਾਹ ਦੇ ਸਨ ਚੌਥੀ ਪ੍ਰਵਾਹ ਦੇ ਵਿੱਚ ਸਨ ਮਾਸ਼ਾਅੱਲਾ ਬੜੇ ਤਕੜੇ ਘੰਟੇ ਸਨ ਅਲਹਮਦੁਲਿਲਾ ਜੀ ਵੇਖੋ ਮਿਹਨਤ ਬੰਦੇ ਕੀਤੀ ਹੋਵੇ ਮੈਂ ਤੁਹਾਨੂੰ ਪਹਿਲਾਂ ਵੀ ਭਾਈ ਅਲੀ ਨਾਲ ਕੀਤੀ ਸੀ ਇਹ ਸਾਡੇ ਕੋਲ 21 ਬੱਚੇ ਸਨ ਇਹ ਮੇਰੇ ਬੱਚੇ ਫਰਜ਼ ਕਰੋ ਕਿ ਨਹੀਂ ਨਾ ਜੀ ਬੈਠੇ ਇੱਕ ਫੜਕ ਹੋਰ ਹੁੰਦੀ ਸਾਡੇ ਅਲਹਮਦੁਲਿਲਾ ਜਿਹੜੇ ਪਿੱਛੋਂ ਵੀ ਬੈਕਅਪ ਦੇ ਵੀ ਪਾਣੇ ਸੀ ਉਹ ਵੀ ਰਾਤੀ ਪੈਣੇ ਸੀ ਅੱਛਾ ਮਾਸ਼ਾਅੱਲਾ ਯਾਰ ਜੇ ਤਾਂ ਨਸੀਬਾਂ ਦੀ ਪਿੱਛੇ ਪੂਰੀ ਫੌਜ ਤੁਹਾਡੀ ਤਿਆਰ ਭਾਈਜਾਨ ਸ਼ੌਕ ਦੇ ਵਿੱਚ ਜਿਹੜਾ ਨਾ ਹਾਰ ਜਿੱਤ ਹੁੰਦੀ ਏ ਤੇ ਸਪੋਰਟਸਮੈਨ ਜਿਹੜਾ ਬੰਦਾ ਹੁੰਦਾ ਨਾ ਉਹਨੂੰ ਚਾਹੀਦਾ ਕਿ ਉਹ ਬਰਦਾਸ਼ਤ ਕਰੇ ਸਭ ਤੋਂ ਪਹਿਲਾਂ ਬਰਦਾਸ਼ਤ ਹੋਣੀ ਚਾਹੀਦੀ ਇਨਸਾਨ ਦੇ ਵਿੱਚ ਕੋਈ ਗੱਲ ਨਹੀਂ ਅਸੀਂ ਕੁਛ ਕੱਪਾਂ ਜਿਹੜੇ ਦੋਸਤ ਸਾਡੇ ਤੋਂ ਜਿੱਤੇ ਨੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਠੀਕ ਏ ਅੱਲਾ ਪਾਕ ਅਸਲ ਦੀ ਖੈਰ ਰੱਖੇ ਅੱਗੋਂ ਇਨਸ਼ਾਅੱਲਾ ਜਿਹੜਾ ਨਾ ਮੌਕਾ ਮਿਲਿਆ ਤੇ ਅਸੀਂ ਅੱਛਾ ਪਰਫਾਰਮ ਕਰਾਂਗੇ ਜਿਹੜੀਆਂ ਕੋ ਕਮੀਆਂ ਸਾਡੇ ਕੋਲ ਹੋਈਆਂ ਨੇ ਉਹ ਕਰਾਂਗੇ ਇਨਸ਼ਾਅੱਲਾ ਜੀ ਮਾਸ਼ਾਅੱਲਾ ਅੱਛਾ ਮਾਸ਼ਾਅੱਲਾ ਕਾਫੀ ਦੋਸਤ ਜਿਹੜੇ ਨੇ ਮੁਬਾਰਕਬਾਦ ਦੇ ਰਹੇ ਨੇ ਖੈਰ ਮੁਬਾਰਕ ਜੀ ਸਭ ਤੋਂ ਪਹਿਲਾਂ ਜਿੰਨੇ ਦੋਸਤ ਸਾਰੇ ਆਲ ਹਫਜ਼ਾਬਾਦ ਨੂੰ ਮੇਰੀ ਤਰਫੋਂ ਚੋਕੀ ਚੋਕੀ ਮੁਬਾਰਕ ਹੈ ਅੱਲਾ ਪਾਕ ਨੇ ਬੜੀ ਇੱਜ਼ਤ ਰੱਖੀ ਹੈ ਔਰ ਦੂਸਰੇ ਨੰਬਰ ਤੇ ਜਿਹੜੇ ਵੀ ਦੋਸਤ ਪਿਆਰ ਕਰਦੇ ਨੇ ਮੁਹੱਬਤ ਕਰਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਮੈਂ ਸ਼ੁਕਰੀਆ ਅਦਾ ਕਰਨਾ ਦਿਲ ਦੀਆਂ ਸਾਂਗ ਰਹੇ ਅਜ਼ਰ ਭਾਈ ਹਫਜ਼ਾਬਾਦ ਚ ਜਦੋਂ ਤੁਸੀਂ ਸ਼ੌਕ ਕਰਨ ਲੱਗੇ ਤੁਹਾਡੇ ਤੋਂ ਪਹਿਲੇ ਕਈ ਕਿਤਨੇ ਕਿਸੇ ਉਸਤਾਦ ਨੇ ਕਿਸੇ ਭਾਈ ਨੇ ਇੱਥੇ ਦਲੇਰੀ ਨੇ ਸ਼ੌਕ ਕੀਤਾ ਜਿੱਦਾਂ ਤੁਸੀਂ ਕਰ ਰਹੇ ਹੋ ਜੀ ਬਿਲਕੁਲ ਸਾਡੇ ਕੋਲ ਮਾਸ਼ਾਅੱਲਾ ਹਫਜ਼ਾਬਾਦ ਦੀ ਜ਼ਮੀਨ ਧਰਤੀ ਨੇ ਬੜੇ ਬੜੇ ਪੰਜਾਬ ਚੈਂਪੀਅਨ ਕੱਢੇ ਨੇ ਜਿਹਦੇ ਵਿੱਚ ਸਰਫਰੀਸ ਚੌਧਰੀ ਅਜ਼ਹਰ ਗੁਰਾਇਆ ਸਾਹਿਬ ਨੇ ਇਫਤਖਾਰ ਗੁੱਲਾ ਬੱਕਰੀਆਂ ਵਾਲਾ ਉਸ ਤੋਂ ਬਾਅਦ ਮਲਕ ਸਨਾਉਲਾ ਅੱਛਾ ਪਲੇਅਰ ਹੈ ਸਾਡੇ ਰੀਫ ਨੇ ਉਸ ਤੋਂ ਬਾਅਦ ਜਿੰਨੇ ਵੀ ਅਲਹਮਦੁਲਿਲਾ ਪਲੇਅਰ ਨੇ ਸਾਰੇ ਅੱਛੇ ਨੇ ਲੇਕਿਨ ਇਹ 3-4 ਪਲੇਅਰ ਜਿਹੜੇ ਨੇ ਆਲਰੇਡੀ ਪੰਜਾਬ ਚੈਂਪੀਅਨ ਰਹਿ ਚੁੱਕੇ ਨੇ ਔਰ ਮੇਰੇ ਹਰੀਫ ਨੇ ਮੇਰੇ ਉਹਨਾਂ ਨਾਲ ਮੁਕਾਬਲੇ ਤੈਅ ਨੇ ਔਰ ਇਨਸ਼ਾਅੱਲਾ ਆਉਣ ਵਾਲੇ ਵਕਤ ਵੀ ਜਿਹੜੇ ਮੁਕਾਬਲੇ ਸਾਡੇ ਹੋਣੇ ਨੇ ਤੁਹਾਨੂੰ ਮਜ਼ਾ ਉਸੀ ਹਾਰ ਜਿੱਤ ਅੱਲਾ ਸੁਣੇ ਇਨਸ਼ਾਅੱਲਾ ਜਿਤਨੇ ਬੱਚੇ ਪੰਜਾਬ ਕੱਪ ਝੋੜੇ ਨੇ ਸਾਰੇ ਤੁਹਾਡੀ ਕਰਦੇ ਨੇ ਜੀ ਇਹਦੇ ਵਿੱਚ ਮੇਰੇ ਦੋਸਤ ਨੇ ਉਮਰ ਬੁੱਟਲ ਸਾਹਿਬ ਫਰੋਜ਼ ਵਾਲੇ ਬੁੱਟਲਾਂ ਤੋਂ ਅਜ਼ਰਮੰਡ ਜਿੱਤੇ ਸ਼ੌਕ ਕਰ ਰਿਹਾ ਜੀ ਜੀ ਉਹ ਸਮਝ ਲਓ ਕਿ ਜਿਹੜੀ ਬਾਜ਼ੀ ਸੀ ਉਹ ਉਮਰ ਬੁੱਟਰ ਦੀ ਸੀ ਔਰ ਉਹ ਬੱਚੇ ਉਹਨੇ ਮੈਨੂੰ 9 ਦਿੱਤੇ ਸਨ ਜਿਹਦੇ ਵਿੱਚ 5 ਤਰੀਕ ਨੂੰ ਪਿਆ ਉੱਡਿਆ ਸੀ ਦੋ ਬੱਚੇ 31 ਨੰਬਰ ਦਾ ਟੈਡੀ ਬੱਚਾ ਉਮਰ ਦਾ ਉੱਡਿਆ ਉਸ ਤੋਂ ਬਾਅਦ ਇੱਕ ਮੇਰਾ ਦੋਸਤ ਫੈਸਲ ਉਹਦੇ ਘਰ ਦਾ 50 ਨੰਬਰ ਬੱਚਾ ਮਾਸ਼ਾਅੱਲਾ 5 ਤਰੀਕ ਤੋਂ ਲੱਗ ਕੇ ਅੱਜ ਦੇ ਦਿਨ ਤੱਕ ਵੀ ਉਹ ਹੀ ਲਾਸਟ ਸਾਡਾ ਅੱਜ ਵੀ ਬੈਠਾ 7:03 ਦੇ ਉਸ ਤੋਂ ਇਲਾਵਾ ਭਾਈ ਆਸਮ ਨੇ ਮੇਰੇ ਆਪਣੇ ਜੋੜੇ ਨੇ ਭਾਈ ਆਸਮ ਵਾਲ ਸਾਡੇ ਇਕੱਠੇ ਜੋੜੇ ਨੇ ਤੇ ਉਹ ਅੱਧੇ ਜੋੜੇ ਸਨ ਇੱਧਰ ਛੋੜੇ ਹੋਏ ਨੇ ਇੱਧਰ ਉੱਧਰ ਨੇ ਦੋ ਵਹਿਸ਼ੀ ਬੱਚੇ ਭਾਈ ਆਸਮ ਦੇ ਘਰ ਦੇ ਪਏ ਨੇ ਬਾਕੀ ਕੁਛ ਮੇਰੇ ਘਰ ਦੇ ਨੇ ਯਾਰ ਸਾਡਾ ਇੱਕ ਟੀਮ ਵਰਕ ਹੈ ਭਾਈ ਜਵੇਰ ਉਹਦੇ ਘਰ ਸਾਡੇ ਜੋੜੇ ਨੇ ਇੱਕ ਮਸਲਾ ਇਹ ਨਹੀਂ ਹੈ ਕਿ ਕੋਈ ਕਿਸੇ ਇਕੱਲੇ ਦਾ ਸਾਨੂੰ ਭਰਾਵਾ ਉਹ ਹੀ ਚੀਜ਼ ਸੋਹਣਾ ਲੱਗਦਾ ਜਿੰਨੀ ਅੱਛੀ ਪਰਫਾਰਮੈਂਸ ਹੈ ਔਰ ਸਿਲੈਕਟ ਹੋਇਆ ਹੈ ਉਹ ਪਾਉਣਾ ਸਾਨੂੰ ਇਸ ਗੱਲ ਨਾਲ ਕੋਈ ਲੇਕਿਨ ਸਾਡੇ ਜੋੜੇ ਘਰ ਦੇ ਨੇ ਜਵੇਦ ਵਾਲ ਜੋੜੇ ਨੇ ਉਸ ਤੋਂ ਬਾਅਦ ਆਸਮ ਵਾਲ ਜੋੜੇ ਨੇ ਮੇਰੇ ਵਾਲ ਜੋੜੇ ਨੇ ਸਾਡੇ ਜੋੜੇ ਇੱਕ ਹੀ ਹੈ ਅੱਛਾ
ਅਸ਼ਰ ਭਾਈ ਮਾਸ਼ਾਅੱਲਾ ਸਭ ਤੋਂ ਪਹਿਲਾਂ ਜੀ ਸਾਡੇ ਨਾਲ ਦੋਸਤ ਨੇ ਮੀਆਂ ਫੈਸਲਾ ਐਡਵੋਕੇਟ ਸਾਹਿਬ ਪੱਤੋ ਕੀ ਮੇਰੇ ਬੜੇ ਪਿਆਰੇ ਭਾਈ ਨੇ ਜੀ ਉਹਨਾਂ ਭਾਈ ਢੇਰਾਂ ਮੁਬਾਰਕਾਂ ਦਿੱਤੀਆਂ ਨੇ ਮਾਸ਼ਾਅੱਲਾ ਜੀ ਬੜਾ ਅੱਗੇ ਵੀ ਮੈਂ ਮੈਸੇਜ ਦੇ ਵਿੱਚ ਕਰਨ ਦੇ ਸਨ ਤਾਂ ਤੁਹਾਡੇ ਬਾਰੇ ਬੜਾ ਦੁਆਗੋ ਸਨ ਤੇ ਉਹਨਾਂ ਨੂੰ ਅਸੀਂ ਵੇਖੋ ਜੀ ਲੜੀ ਦੇ ਮੀਆਂ ਸਾਹਿਬ ਦੀਆਂ ਮੈਂ ਬੇਸਿਕਲੀ ਮੀਆਂ ਰੋ ਸਾਹਿਬ ਦਾ ਸ਼ੇਰ ਹਾਂ ਉਸੇ ਘਰ ਨਾਲ ਹੀ ਤੱਲਾ ਕੇ ਮੇਰੇ ਪੁੱਤਰ ਵੀ ਸਾਰੇ ਮੀਆਂ ਸਾਹਿਬ ਵਾਲੇ ਨੇ ਓਵਰਆਲ ਜਿੰਨੇ ਵੀ ਨੇ ਉਸ ਤੋਂ ਬਾਅਦ ਫਿਰ ਮੀਆਂ ਹਸਨਪੁਰੀ ਸਾਹਿਬ ਨੇ ਉਹਨਾਂ ਦੇ ਵੀ ਭਾਈ ਹੱਥ ਦੇ ਵਿੱਚ ਸਿੱਖੇ ਹੋਏ ਆ ਤੇ ਉਹਨਾਂ ਦੀ ਨਿਗਰਾਨੀ ਦੇ ਵਿੱਚ 2-3 ਮਹੀਨੇ ਕਬੂਤਰਬਾਜ਼ੀ ਕੀਤੀ ਔਰ ਚੈਂਪੀਅਨ ਹੋਏ ਆ ਫੈਸਲਾਬਾਦ ਜੀ ਤੇ ਲੇਕਿਨ ਦੋਸਤਾਂ ਦਾ ਪਿਆਰ ਮੁਹੱਬਤ ਹੁਣ ਇਸ ਟਾਈਮ ਲੇਟੈਸਟ ਅਦੀਮ ਭਾਈ ਚੋਰੀ ਮਾਲਕ ਗੁਰੂ ਸਾਹਿਬ ਨੇ ਮੇਰੇ ਉਸਤਾਦ ਮਾਸ਼ਾਅੱਲਾ ਫਖਰੇ ਪੰਜਾਬ ਨੇ ਫਖਰੇ ਅਜਨਿਆ ਵਾਲਾ ਨੇ ਠੀਕ ਹੈ ਚੈਂਪੀਅਨ ਪੰਜਾਬ ਨੇ ਉਹਨਾਂ ਦਾ ਹਰ ਟਾਈਮ ਮੇਰੇ ਤੇ ਦੁਆਵਾਂ ਔਰ ਹਰ ਤਰ੍ਹਾਂ ਦਾ ਮਸ਼ਵਰਾ ਔਰ ਜਿਹੜਾ ਚੋਰੀ ਹਸਨ ਘੁੰਮਣ ਨੇ ਨਾ ਰਹਿਬਰ ਅਜ਼ੀਮ ਘੁੰਮਣ ਸਾਹਿਬ ਦਾ ਬੇਟਾ ਖਾਸ ਤੌਰ ਤੇ ਇੱਕ ਮਿੰਟ ਦੀ ਯਾਨੀ ਕਿ ਨਾ ਉਹਨਾਂ ਨਾਲ ਸਾਡੀ ਮੁਸ਼ਾਵਰਤ ਮੇਰੀ ਰਹਿੰਦੀ ਹੈ ਹਰ ਤਰ੍ਹਾਂ ਉਹਨਾਂ ਨਾਲ ਰਹਿੰਦੀ ਹੈ ਮੈਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਮਸ਼ਕੂਰ ਹਾਂ ਸਾਡੀ ਕਬੂਤਰਬਾਜ਼ੀ ਉਹਨਾਂ ਕੰਪਲੀਟ ਕੀਤੀ ਹੋਈ ਹੈ ਚੋਰੀ ਮਾਲਕ ਗੁਰੂ ਸਾਹਿਬ ਨੇ ਜਿੱਥੇ ਫਸੇ ਹੋਈਏ ਜਿੱਥੇ ਕੋਈ ਔਖਾ ਵਕਤ ਹੋਵੇ ਸਾਨੂੰ ਭਾਈ ਉਹ ਕੱਢਦੇ ਨੇ ਮਾਸ਼ਾਅੱਲਾ ਅੱਛਾ ਆਪਣੇ ਕੋਲ ਜ਼ਿਆਦਾ ਕਿਹੜੀ ਬਲੱਡ ਲਾਈਨ ਜ਼ਿਆਦਾ ਉੱਡੀ ਹੈ ਮੇਰੇ ਕੋਲ ਮੀਆਂ ਸਾਹਿਬ ਵਾਲੇ ਕਬੂਤਰ ਨੇ ਮੀਆਂ ਸਾਹਿਬ ਵਾਲੇ ਮੈਂ ਕੋ ਚੰਦ ਕਬੂਤਰਾਂ ਦਾ ਉਹ ਤੁਹਾਨੂੰ ਸ਼ੌਕ ਵੀ ਕਰਵਾ ਦਿੰਦਾ ਕਰਵਾਓ ਸਾਡੇ ਬੱਚੇ ਨੇ ਥੱਕੇ ਨੇ ਆ ਉਹ ਤੁਹਾਨੂੰ ਸ਼ੌਕ ਕਰਵਾਉਣਾ ਮੀਆਂ ਸਾਹਿਬ ਇੱਕ ਮਿੰਟ ਇੱਧੇ ਰਹੋ ਇਹਨਾਂ ਦੇ ਤੁਸੀਂ ਸਭ ਤੋਂ ਆਪਣਾ ਹੌਟ ਫੇਵਰਿਟ ਬੱਚਾ ਕੱਢੋ ਜਿਹੜੀ ਫੜਕਾਂ ਚ ਤੁਹਾਡਾ ਸਭ ਤੋਂ ਫੇਵਰਿਟ ਬੱਚਾ ਰਿਹਾ ਮੇਰਾ ਵੈਸ਼ੀ ਹੈ ਮੇਰਾ ਪੰਜਾਬ ਚੈਂਪੀਅਨ ਹੈ ਅੱਛਾ ਜੀ ਮੇਰਾ ਪੰਜਾਬ ਚੈਂਪੀਅਨ ਹੈ ਇਹ 7:12 ਮਿੰਟਾਂ ਦੇ ਪੰਜਾਬ ਚੈਂਪੀਅਨ ਬੈਠਾ ਹੋਇਆ ਹੈ ਵੈਸ਼ੀ ਹੈ ਅੱਜ ਅਨਫੋਰਚੂਨੇਟਲੀ ਨਹੀਂ ਉੜ ਸਕਿਆ ਕੋਈ ਗੱਲ ਨਹੀਂ ਪਲੇਅਰ ਇੱਕ ਦਿਨ 100 ਕਰਦਾ ਅਗਲੇ ਦਿਨ ਸਿਫਰ ਤੇ ਉਹਨੂੰ ਸਿਲੈਕਸ਼ਨ ਤੋਂ ਬਾਹਰ ਤੇ ਨਹੀਂ ਨਾ ਕੱਢੀ ਬਾਹਰ ਤੇ ਨਹੀਂ ਕੱਢੀ ਦਾ ਬਿਲਕੁਲ ਠੀਕ ਹੈ ਵੈਸ਼ੀ ਬੱਚਾ ਥੋੜਾ ਜਿਹਾ ਅਨਫਿਟ ਸੀ ਬੱਚਾ ਪਿਛਲੀਆਂ 17 ਪ੍ਰਵਾਸਾਂ ਦਾ ਬੱਚਾ 7:45 ਹੀ ਬੈਂਦਾ ਪਿਆ ਸੀ 7:15 ਅੱਜ ਕੋਈ ਗੱਲ ਨਹੀਂ ਸਾਡੇ ਨਸੀਬਾਂ ਜੋ ਹੋਇਆ ਸੀ ਅੱਲਾ ਪਾਕ ਬੇਸ਼ੱਕ ਨਹੀਂ ਮਾਸ਼ਾਅੱਲਾ ਟਾਈਗਰ ਪੀਪਲਾਂ ਦੇ ਚੈਂਪੀਅਨ ਬਣ ਗਏ ਉਹ ਸੁਪਰ ਆਲ ਪੰਜਾਬ ਮੀਆਂ ਵਾਲੀ ਦੇ ਚੈਂਪੀਅਨ ਬਣ ਗਏ ਸਭ ਤੋਂ ਵੱਡੀ ਪਤਾ ਇਹ ਕੀ ਹੈ ਇੱਕ ਭੁੱਖ ਸੀ ਪੰਜਾਬ ਚੈਂਪੀਅਨ ਦੀ ਸਿਟੀ ਜ਼ਿਲ੍ਹਾ ਪੂਰੇ ਹਫਜ਼ਾਬਾਦ ਦੇ ਵਿੱਚ ਜਿੰਨੇ ਵੀ ਰੀਫ ਨੇ ਸਾਰਿਆਂ ਨੂੰ ਅਲਹਮਦੁਲਿਲਾ ਜਿੱਤਿਆ ਹੋਇਆ ਹਰੇ ਵੀ ਆ ਜਿੱਤੇ ਵੀ ਆ ਮੁਕਾਬਲੇ ਕੀਤੇ ਨੇ ਇੱਕ ਸਿਰਫ ਪੰਜਾਬ ਚੈਂਪੀਅਨ ਰੱਬ ਨਹੀਂ ਸੀ ਦਿੰਦਾ ਪਿਆ 2019 ਸ਼ੁਰੂ ਕੀਤਾ ਸੀ 3 ਸਾਲ ਭਰਾਵਾ ਮਰੀਤੇ ਆ ਇਹਨਾਂ ਕੋਲ ਬਹੁਤ ਜ਼ਿਆਦਾ ਇੰਟਰੀਆਂ ਦੇ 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 ਕੇ ਤੱਕ ਗਿਆ ਹੁਣ ਅੱਲਾ ਦਾ ਸ਼ੁਕਰ ਹੈ ਕੋਈ ਗੱਲ ਨਹੀਂ ਸਾਨੂੰ ਵੀ ਪਤਾ ਲੱਗ ਜਿੱਤ ਜਾਈਦਾ ਕੁਝ ਵੀ ਹੁੰਦਾ ਅੱਜ ਦੀ ਪ੍ਰਵਾਸ ਇੱਕ ਦੀ ਹੋਈ ਏ ਘੱਟ 11-16 ਤੇ ਬੈਠਾ ਹੈ ਲੇਕਿਨ ਫਿਰ ਵੀ ਸੁਬਾ ਇਹ ਬਾਈ ਸਿਆਲਕੋਟੀ ਦਾ ਟੈਡੀ ਦਾ ਕ੍ਰਾਸ ਹੈ ਜੀ ਸਾਡੇ ਕੋਲ ਭਾਈ ਜੋੜੇ ਮਰਦੀ ਜਿਹੜਾ ਮਰਦੀ ਹਰ ਚੀਜ਼ ਸਾਰੀ ਆ ਮੀਆਂ ਸਾਹਿਬ ਵਾਲੀ ਟੈਡੀ ਮਾਦੀ ਏ ਸਿਆਲਕੋਟੀ ਕਬੂਤਰ ਇੱਕ ਵਾਰਾ ਫੜਿਆ ਦੋਸਤ ਉਹਨੇ ਕੋਲ ਲਿਆ ਹੋਇਆ ਕੋਈ ਝੂਠ ਨਹੀਂ ਆਇਆ ਭਾਈ ਰੱਬ ਹੀ ਜੋੜਾ ਬਣ ਗਿਆ ਹੈ ਹਾਂ ਜੀ ਅੱਲਾ ਦੀ ਜ਼ਾਤ ਹੀ ਬਣਾਉਂਦਾ ਜੀ ਸਾਡੇ ਮਾੜਿਆਂ ਦਾ ਵਰਗੇ ਦੇ ਤਰੀਕੇ ਤੇ ਬਣਦਾ ਰੱਬ ਤੇ ਆ ਕੋਈ ਸਾਡੇ ਨਹੀਂ ਮਾਸ਼ਾਅੱਲਾ ਨਾ ਪੈਸੇ ਭਰੇ ਜਾਂਦੇ ਨੇ ਤੇ ਨਾ ਲੈ ਜਾਂਦੇ ਨੇ ਨਾ ਇੰਨੀ ਹਿੰਮਤ ਹੈ ਅੱਲਾ ਦੇ ਛੱਡਦਾ ਵੇਖੋ ਕਬੂਤਰ ਵੱਡੇ ਤੁਹਾਨੂੰ ਮੈਂ ਦਿਖਾ ਕਰਾਉਣਾ ਆ ਜਾਂਦਾ ਲੋ ਜੀ ਦੋਸਤੋ ਮਾਸ਼ਾਅੱਲਾ ਅੱਜ ਤੁਹਾਨੂੰ ਤਕੜੇ ਕਬੂਤਰਾਂ ਦਾ ਸ਼ੌਕ ਕਰਵਾਈਏ ਔਰ ਆ ਵਕਤ ਇਨਕਲੇ ਚੈਂਪੀਅਨ ਕਬੂਤਰ ਹੋਣ ਇਧਰ ਆ ਜਾ ਆ ਜਾ ਜੀ ਆ ਜਾ ਆ ਜਾ ਅਲੀ ਭਾਈ ਕਬੂਤਰ ਨੇ ਸਾਡੇ ਮਾਸ਼ਾਅੱਲਾ ਬਾਗੀਆਂ ਮੇਰੀਆਂ ਵਿਸਾਖ ਜੇਠ ਅੱਸੂ ਚੇਤਰ ਸੀਜ਼ਨ ਹੀ ਲੱਗੇ ਹੋਏ ਨੇ ਔਰ ਮਾਸ਼ਾਅੱਲਾ ਚੋਰੀ ਅਜ਼ਹਰ ਗੁਰਾਏ ਨਾਲ ਪੰਜਾਬ ਚੈਂਪੀਅਨ ਨੇ ਓਵਰਆਲ ਜਿੰਨੇ ਵੀ ਪਲੇਅਰ ਹਫਜ਼ਾਬਾਦ ਦੇ ਵਿੱਚ ਨੇ ਤਕਰੀਬਨ ਵੀ 21-22 ਘਰਾਂ ਨਾਲ ਮੇਰੇ ਮੁਕਾਬਲੇ ਤੈਅ ਨੇ ਤੇ ਬਾਕੀ ਬੱਚਿਆਂ ਦਾ ਅੱਜ ਕੰਮ ਉੱਗੇ ਅੱਗੂ ਹੁਣ ਫਿਰ ਇਹਨਾਂ ਇਹ ਜਾਣਾ ਤੇ ਮੈਂ ਜਾਣਾ ਵਿਸਾਖ ਤੋਂ ਸ਼ੁਰੂ ਜੇਠ ਤੋਂ ਸ਼ੁਰੂ ਵਿਸਾਖ ਤੋਂ ਵਿਸਾਖ ਤੋਂ ਵਿਸਾਖ ਤੋਂ ਭਾਈ ਮੈਂ ਜਦੋਂ ਲਾਸਟ ਟਾਈਮ ਤੁਹਾਡੀ ਛੱਤ ਤੇ ਆਇਆ ਸਤਾਬਦੀ ਸ਼ਕੀਬੀ ਪ੍ਰੋਗਰਾਮ ਉਦੋਂ ਮਾਸ਼ਾਅੱਲਾ ਤੁਹਾਡੀ ਸਿਹਤ ਬੜੀ ਸੋਹਣੀ ਸੀ ਤੁਰ ਹੈ ਵੀ ਗੁਗਲੂ ਭਰਾਵਾ ਸੋਹਣੇ ਰਵੀਏ ਤੇ ਕਬੂਤਰ ਨਹੀਂ ਉੱਡਦੇ
ਗੱਲ ਸਿੱਧੀ ਆ ਰੰਗ ਕਾਲਾ ਕਰਨਾ ਪੈਂਦੀ ਆ ਫਿਰ ਹੀ ਉੱਡਦੇ ਨਹੀਂ ਆ ਮਾੜੇ ਵੀ ਹੋਵੇ ਸਮਾਰਟ ਹੋਵੇ ਸਮਾਰਟ ਨਾ ਮੈਂ ਮੋਟਾ ਹੁੰਦਾ ਸਿਰਫ ਜਿੱਦਾਂ ਠੰਡ ਹੁੰਦੀ ਹੈ 3 ਮਹੀਨੇ ਬਿਲਕੁਲ ਖਾਣਾ ਹੁੰਦਾ 2-3 ਟਾਈਮ ਨਾ ਉਸ ਟਾਈਮ ਜਦੋਂ ਕਬੂਤਰਬਾਜ਼ੀ ਹੋਵੇ ਫਿਰ ਭਰਾਵਾ ਕਿਹੜੀ ਸੌਣੇ ਸਿਹਤ ਨਾਲ ਤਾਂ ਨਹੀਂ ਨਾ ਕਬੂਤਰ ਉੱਡਦੇ ਬਾਕੀ ਮੈਂ ਤੁਹਾਨੂੰ ਚੰਦ ਕਬੂਤਰਾਂ ਦਾ ਸ਼ੌਕ ਵੀ ਚਲਵਾ ਦਿੰਦਾ ਲਓ ਜੀ ਮਾਸ਼ਾ ਅੱਲਾਹ ਅਸਮ लो जी माशाल्लाह दोस्त शौक करो जी सारे सगवे कबूतर ने लो अब साहब तुसी शौक करो अंदर कर दो अंदर कर दो सारे एको जने अंदर थोड़ा बिच डिफरेंस मैं करता हूं अल्लाह पाक खैर रखे इंशाल्लाह गोल्डन कबूतर 40 नंबर रुहान का मकसद ये कि जड़े आते को है को नहीं गल्ला छड़दा है मैं उड़ांदा है पिया मेरा जोड़े आला नहीं है जी हाँ जी कलर शलर लगा जी गोल्डन कबूतर दस रहे जसदीप भाई दरवाजा बंद कर लो ना तुसी बहुत जी अली शाह जी है मेरे हॉट फेवरेट कबूतर ने डाकू डाकू डाका मारते ने जी उत्ते जाके ए जी ए दा एना दा पूछना होया ते मियां साहब दे डाकू कबूतर ने बेस्ट ने ये डाकू क्यों नाम पया मैं पूछना चाह रहा सानू ते जी ओना दे घर दे लब्बे ने असी भाई दरीर साहब दा शगीरा सा औखिया सौख्या होगा जिम्मे भी उधरों हासिल किए ने उन्होंने वो डाकू सदे अभी भी ता ही डाकू सदने जी सू नहीं पता हूँ इन्हें कड़ा डाका मारे लेकिन है ने बेसिकली मियाँ साहब वाले कबूतर मियाँ साहब वाले डाकू कबूतर ने माशाल्लाह कबूतर ने हिस्ट्री लिखी है कोई लो जी टांके हुए ना जरा ना बार कटे हुए छोटे टाइम किड़ा रहेगा मगर क्या इन अंधेरे दी है ट्रेनिंग हाँ जी ये साढ़े माशाल्लाह तगड़े बहने कबूतर मेरा जी मेरे पौं दे थले आ गया सी जिहड़ा ना असू दे विच पहलियां दो फड़कां बैठा सी 6:30 ते अंदर ना मैं पौं रख्या ते नीचे आ गया लेकिन इंशाल्लाह अल्लाह दे हुक्म नाल कबूतर हुण फिर साडा बाद ही पवेगा टैडी कबूतर है माशाल्लाह यह कबूतर का तुंदा है माशाल्लाह क्या बात है बहुत है तो ये कौन मैं तुम्हें अपने कबूतर का फेवरेट का शौक कराना है मैं तवीज टैडन तलाका तवीज कितनी तवीज अंदर आना अदीम साहब पिछला जेठ सी अच्छा पंजवी फड़क सी चौथी अच्छा ए कबूतर बाई दरीज साहब वाली छत 2018-19 उड़दा रहा भी अच्छा। फोन आया कबूतर निकलिया
ढाई का टाइम से जोड़ी नजला ना लगी है ते एवे कुदरती मैं आख्या यार तबीयत शर्म कर क्यों कट के बहंदा पे कबूतरी साड़ी बैठ गई कबूतर ने पुटे सीधे गेड़े मारे पौने पांच बजे निकल के बैठा पौने पांच बजे आके जेठ उस तो बाद उड़ाया नहीं है इन्हू रखी गर्मी आके क्या बात है दोस्त लो जी यह तबीयत कबूतर इधर थोड़े अख का शॉक करवाए जी पहले जी दोस्त आखरी कबूतरी कराना शौक भी दाना खादा लेक असू पंजाब चैंपियन हुई है अच्छा माशाल्लाह 8 बजे तक माशाल्लाह बहंदी और बसाख है जेठ है अस्सू है उन्हें रात नू बहना सीखा हुआ हाँ अफजाबाद च मौसम की कंडीशन है कंडीशन बहुत ज्यादा टफ है सर इतने ओवरऑल जिन्ना वह सब तू पर आई हाँ जी हाँ बाहर लो जी दोस्त माशा छत नहीं मर्जी लैके बंदा दौड़ जाए माशाल्लाह जी इंसान डैडी मर्जी है मेरी माशाल्लाह मेरी आर्ट फेवरेट है क्या बात और इज्जत दी सांझी है इज्जत दी सांझी इंजे जी जी अदीम भाई तकरीबन 2021 च ट्यूलिप सिटी च हां जी 2022 पूरा टोटल इथे एस छत ते अब हुन फिर आ लेटेस्ट पंजाब चैंपियन है यसु दे विच पौने 8 बजे बैठा सारे का पौने 8 बजे माशाल्लाह जी बंदी भाई राती है दिन वाली गल ही कोनी है ਇਹ ਵੀ ਇਨਸਾਨ ਢਾੜੀ ਕਬੂਤਰ ਹੈ ਮੇਰੇ ਕੋਲ ਜਿਹੜਾ ਜੌਂਟੀ ਰੋੜ ਉਹਦੀ ਉਹ ਜਿਹੜਾ ਦਿਖਾਇਆ ਤੁਸੀਂ ਅੱਗੇ ਉਹ ਉਸੇ ਪਾਰੀ ਚ ਹੋਇਆ ਵੀ ਮਾਸ਼ਾਅੱਲਾ ਨਾਲ ਮਾਦੀ ਲਾਲ ਸਲੇਟੇ ਜਿਹੜੇ ਨਾ ਤੁਸੀਂ ਦੇਖੇ ਹੋਣੇ ਨੇ ਮੀਆਂ ਸਾਹਿਬ ਵਾਲੇ ਹਾਂਜੀ ਬਿਲਕੁਲ ਜੀ ਸਲੇਟੀ ਲਾਲ ਕਬੂਤਰ ਜਿਹੜੇ ਨੇ ਅਗੋ ਡੱਬ ਵਾਲੇ ਵੀ ਬੱਚੇ ਕੱਢਦੇ ਨੇ ਉਹ ਇਹਨਾਂ ਮਾਂ ਹੈ ਲੋ ਜੀ ਮਾਸ਼ਾਅੱਲਾ ਜੀ ਚਲੋ ਲੋ ਜੀ ਦੋਸਤੋ ਨਸ਼ਾ ਨਾ ਕਰਦੇ ਮਾਦੀ ਤੇ ਮੈਨੂੰ ਕੀ ਬਾਤ ਹੈ ਕੁੰਦਾ ਦੇਖੋ ਮਾਸ਼ਾਅੱਲਾ ਦੀ ਬਗਲ ਦੇਖੋ ਮਰਲੇ ਪਰ ਬਈ ਮਾਸ਼ਾਅੱਲਾ ਸਟ੍ਰੀਟ ਕੀ ਬਾਤ ਹੈ ਯਾਰ ਐਂਡ ਵਾਲੇ ਪਰ ਦੇਖੋ ਮਾਸ਼ਾਅੱਲਾ ਉਹਦੇ ਇੱਕ ਕਬੂਤਰੀ ਹੋਰ ਮਤਲਬ ਲੋ ਜੀ ਮਾਸ਼ਾਅੱਲਾ ਜੀ ਅੱਜ ਅਰਸ਼ਦ ਭਾਈ ਜੀ ਮਾਸ਼ਾਅੱਲਾ ਜੀ ਅੱਲਾਹ ਪਾਕ ਨੂੰ ਮਜ਼ੀਦ ਕਾਮਯਾਬੀਆਂ ਦੇਵੇ ਅੱਜ ਮਾਸ਼ਾਅੱਲਾ ਜਿਹੜੇ ਦਿਲ ਦੇ ਚੰਗੇ ਕਬੂਤਰ ਹਾਰਡ ਫੇਵਰਟ ਜਿਨ੍ਹਾਂ ਨੂੰ ਕਬੂਤਰ ਕਿਹਾ ਜਾਂਦਾ ਹੈ ਅੱਜ ਉਹ ਸਾਨੂੰ ਸ਼ੌਕ ਕਰਵਾ ਰਹੇ ਨੇ ਇਹ ਦੋਸਤੋ ਕਿਸੇ ਅੱਛੀ ਛੱਤ ਤੇ ਜਾਈਏ ਨਾ ਕੰਮ ਇਸ ਤਰ੍ਹਾਂ ਹੁੰਦਾ ਹੈ ਕਿ ਕੋਈ ਬੰਦਾ ਆਪਣੇ ਜਿਹੜੇ ਹਾਟ ਫੇਵਰੇਟ ਕਬੂਤਰ ਨੇ ਉਹ ਦਿਖਾ ਸਰ ਇਸ ਤੇ ਦੇਖੀ ਛੱਤ ਆ ਜ਼ਿਲ੍ਹਾ ਹਾਜ਼ਰਾ ਬਈ ਕੁਝ ਕਬੂਤਰ ਬੈਂਦੇ ਨਹੀਂ ਸੀ ਸਾਡੇ ਨਾਲ ਰਾਤ ਦੇ ਕਬੂਤਰ ਪਾਗਲ ਸਨ ਇਸ ਦਫਾ ਬੈਠੇ ਨੇ ਥੋੜੇ ਕਬੂਤਰ ਮੈਨੇਜ ਕੀਤੇ ਨੇ ਇਹ ਕੁਝ ਅਸੀਂ ਪੀਪਲਾਂ ਵਾਲੇ ਕਬੂਤਰ ਪਾਏ ਨੇ ਵਿੱਚ ਅੱਗੇ ਪਿੱਛੇ ਯਾਨੀ ਕਿ ਕ੍ਰਾਸ ਕੀਤੇ ਨੇ ਆਪਣੇ ਵਾਲਾ ਕਬੂਤਰਾਂ ਨਾਲ ਉਹਨਾਂ ਵਿੱਚੋਂ ਇੱਕ ਮਾਦੀਆਂ ਦਾ ਸ਼ੌਕ ਕਰੋ ਜੀ ਸਾਡੀ ਛੁਰੀ ਮਾਦੀ ਹੈ ਇਹ ਵੀ ਪੰਜੋਂ ਪਰਵਾਜ਼ਾਂ ਹੀ ਸਾਡੀ ਅੱਸੂ ਦੇ ਵਿੱਚ ਰਾਤ ਨੂੰ ਬੈਠੀ ਹੈ 6:30 ਤੋਂ ਪਾਰ ਹੀ ਬੈਠੀ ਹੈ ਛੁਰੀ ਛੁਰੀ ਕੀ ਬਾਤ ਹੈ ਜੀ ਮਾਸ਼ਾਅੱਲਾ ਛੁਰੀ ਛੁਰੀ ਕਰ ਦਿੰਦੀ ਹੈ ਮੈਨੂੰ ਲੱਗਦਾ ਇੱਕ ਕਹਿੰਦੇ ਵਿੱਚ ਸਿਆਲਕੁੱਟੀ ਪਾਰੇ ਨਾਲ ਲਾਲ ਅੱਖਾਂ ਪਾਰ ਲੱਗਾ ਹੈ ਇਹ ਦੇਖੋ ਸਾਰਿਆਂ ਦਾ ਕੁੰਦਾ ਹੈ ਔਰ ਇਨਸ਼ਾਅੱਲਾ ਪੰਜਾਬ ਦੇ ਵਿੱਚ ਕੰਪੀਟੀਸ਼ਨ ਦਾ ਹਿੱਸਾ ਲੈਣਾ ਜਿੱਥੇ ਵੀ ਛੁਰੀ ਨਜ਼ਰ ਆਈ ਸਮਝਿਆ ਜੀ ਉਹ ਛੁਰੀ ਸੀ ਜਿਹੜੀ ਉਹ ਛੁਰੀ ਸੀ ਇਨਸ਼ਾਅੱਲਾ ਜੀ ਇਨਸ਼ਾਅੱਲਾ ਕੀ ਬਾਤ ਹੈ ਲਓ ਜੀ ਦੋਸਤੋ अच्छा दोस्तों ये था हमारा शौक माशाल्लाह जी अरशद भाई का माशाल्लाह आपने देखा बड़े आज हॉट फेवरेट कबूतर दिखाए हैं जी माशाल्लाह आगे की जो तैयारी है
वो भी मेरा ख्याल है आप बखूबी जान गए होंगे कि इनके आगे वाली जो फ्यूचर प्लानिंग वो कैसी और मेहनत कैसी चल रही है और परिंदे कैसे हैं, जो असल बात है वो आपने माशाल्लाह देखे हैं। बाकी दुआओं में याद रखिए, इंशाल्लाह फिर मिलेंगे आपको नई चाहते, तब तक ये इजाज़त दीजिए, अल्लाह ने दुआ। जाओ तो खाना लाके दे दो।